ਗੱਡੀ ਦਾ ਜੀ ਬਹਿਣ ਦਾ ਪੋਸਚਰ ਦੇਖੋ ਕਿੰਨਾ ਬੰਦੇ ਨੂੰ ਸੈਂਪਲ ਤੇ ਬੰਦੇ ਦੇ ਕੋਲੇ ਹੈਂਡਲ ਕਰਦਾ ਬਾਹਰੋਂ ਦੇਖਣ ਨੂੰ ਗੱਡੀ ਇਹ ਲੱਗਦੀ ਹੈ ਵੀ ਔਖੀ ਲੱਗਦੀ ਹੋਣੀ ਚਲਾਉਣ ਨੂੰ ਪਰ ਇਹਨੂੰ ਇੰਟੀਰੀਅਰ ਬਾਰੇ ਵੀ ਆਪਾਂ ਕਰਦੇ ਆ ਗੱਲਾਂ ਵਿੱਚੋਂ ਵੀ ਜਿੱਦਾਂ ਤੁਸੀਂ ਦੇਖ ਸਕਦੇ ਹੋ ਮੋਡੀਫਾਈ ਕਰਾਈ ਆ ਆਪਣੇ ਵੀਰ ਜੀ ਜਾਣਕਾਰੀ ਦੇਣਗੇ ਆ ਜਾਓ ਜੀ ਕੈਮਰਾਮੈਨ ਜੀ ਬੈਠੋ ਵਿੱਚ ਬੰਦ ਕਰ ਹਾਂਜੀ ਆਪਾਂ ਸਾਰੇ ਜਿੱਦਾਂ ਵੀਰ ਜੀ ਤੁਸੀਂ ਆ ਟੱਚ ਪਲੇਅਰ ਵੀ ਪੂਰਾ ਹੈ ਬਹੁਤ ਵਧੀਆ ਲਵਾਇਆ ਜੀ ਹਾਂਜੀ ਆਪਾਂ ਆਫਟਰ ਮੋਡੀਫਾਈ ਕਰਾਇਆ ਮਾਰਕੀਟ ਠੀਕ ਹੈ ਜੀ ਜਲੰਧਰ ਦੇ ਵਿੱਚ ਸਾਰੇ ਵਧੀਆ ਮਿਲ ਜਾਂਦਾ ਆਪਣੇ ਸਮਾਨ ਠੀਕ ਹੈ ਸ਼ਾਸਤਰੀ ਮਾਰਕੀਟ ਗੱਡੀਆਂ ਦੇ ਜਿੱਦਾਂ ਤੁਸੀਂ ਦੇਖ ਸਕਦੇ ਆ 4x4 ਦਾ ਵੀ ਹੈਗਾ ਜੀ ਵੱਖਰਾ ਕੀ ਇਹ ਨੀ ਆਪਾਂ ਝੂਠ ਬੋਲਦੇ ਹਾਂ ਹਾਂਜੀ ਇਹ ਮੇਰਾ ਖੁਦ ਦਾ ਐਕਸਪੀਰੀਅੰਸ ਆ ਚਲੋ ਜੀ ਜੇ ਗੱਡੀ ਮਨਾਲੀ ਲੈ ਕੇ ਗਏ ਸੀ ਅਸੀਂ ਅੱਛਾ ਜੀ ਤੇ ਮਨਾਲੀ ਥੋੜਾ ਜਿਹਾ ਹੁਣ ਤੁਹਾਨੂੰ ਪਤਾ ਹੈ ਕਿ ਖਰਾਬ ਸੀ ਨਾ ਤੇ ਸਲਿਪਰੀ ਥਾਂ ਦੇ ਉੱਤੇ ਵੀ ਆ 4x4 ਲੋ ਹਾਈ ਵੀ ਲਾਇਆ ਠੀਕ ਹੈ ਤੇ ਬਹੁਤ ਗੱਡੀ ਨੇ ਪਰਫਾਰਮੈਂਸ ਗੁੱਡ ਦਿੱਤੀ ਇੱਕ ਭਾਰੀ ਗੱਡੀ ਆ ਅੱਛਾ ਜੀ ਉੱਠਦੀ ਆ ਹਾਂਜੀ ਇਹ ਤਾਂ ਗੱਲ ਹੈ ਇਹ ਨਹੀਂ ਕਿ ਕਿਤੇ ਬਹਿ ਗਈ ਟਾਇਰਾਂ ਦਾ ਦੇਖ ਲਓ ਤੁਸੀਂ ਤਾਂ ਵੀਰ ਜੀ ਮੈਂ ਦੇਖ ਰਿਹਾ ਤੁਸੀਂ ਮੈਟਿੰਗ ਵੀ ਕਰਾਈ ਹੈ ਜੀ ਇਹ ਹਾਂਜੀ ਇਹ ਕਿਹੜੀ ਕਰਾਈ ਵੀਰ ਜੀ ਮੈਟਿੰਗ ਤੁਸੀਂ ਦੱਸ ਦਿਓ ਆਪਣੇ ਸਬਸਕ੍ਰਾਈਬਰਾਂ ਨੂੰ 70 ਕਰਾਈ ਹੈ ਜੀ ਇਹ ਮੈਟਿੰਗ ਕਰਾਈ ਹੈ ਬਹੁਤ ਵਧੀਆ ਮੈਂ ਦੇਖ ਰਿਹਾ ਵੀਰ ਜੀ ਵਿੱਚ ਲੈਟ ਹੈ ਇਹ ਪਹਿਲਾਂ ਸੀ ਜਾਂ ਆਫਟਰ ਮਾਰਕੀਟ ਨਹੀਂ ਆਫਟਰ ਮਾਰਕੀਟ ਭਾਜੀ ਇਹ ਸਾਰਾ ਕੁਝ ਠੀਕ ਹੈ ਜੀ ਇਹਨਾਂ ਦਾ ਕਲਰ ਵੀ ਚੇਂਜ ਹੁੰਦਾ ਜਾਂ ਕਿੱਦਾਂ ਜੀ ਹਾਂਜੀ ਹਾਂਜੀ ਕਲਰ ਵੀ ਚੇਂਜ ਹੋ ਜਾਂਦਾ ਮਲਟੀ ਫੰਕਸ਼ਨ ਜੋ ਤੁਸੀਂ ਕਰਵਾਉਣਾ ਚਾਹੁੰਦੇ ਆ ਹਨਾ ਠੀਕ ਹੈ ਜੀ ਡਿਫਰੈਂਟ ਤਰ੍ਹਾਂ ਦੀਆਂ ਇੱਥੇ ਲਾਈਟਾਂ ਮਿਲ ਜਾਂਦੀਆਂ ਰੈੱਡ ਬਲੂ ਉਹ ਮੁੰਡੇ ਅੱਜ ਕੱਲ ਲਾਈ ਜਾਂਦੇ ਆ ਤੇ ਆਪਾਂ ਤੁਹਾਨੂੰ ਵੱਖਰੀ ਅੱਜ ਦਿਖਾਵਾਂਗੇ ਇਹਦੇ ਵਿੱਚ ਇੱਕ ਜਿਹੜੇ ਥੱਲੇ ਥੱਲੇ ਲਾਈਟ ਜਗਦੀ ਆ ਨਾ ਉਹ ਇਹ ਸਮਝ ਲਓ ਕਿ ਜਮਦੂਦ ਦਾ ਝੋਟਾ ਹੀ ਹੈ ਜਿੱਦਾਂ ਸਿੱਧੂ ਮੂਸੇ ਵਾਲੇ ਨੇ ਇਹ ਤਾਂ ਗੱਲ ਹੈ ਜੀ ਇਹ ਤਾਂ ਗੱਲ ਹੈ ਤੇ ਆਪਣੇ ਜੀ ਸੀਟ ਕਿਹੜੇ ਸੀਟ ਕਵਰ ਪਹਿਲੇ ਹੀ ਨਾਲ ਦੇ ਰਿਹਾ ਹਾਂਜੀ ਓਰੀਜਨਲ ਹੈ ਜੀ ਠੀਕ ਹੈ ਜੀ ਬੀਜ ਕਲਰ ਬਹੁਤ ਸੋਹਣਾ ਲੱਗ ਰਿਹਾ ਜੀ ਆਪਣੇ ਇੰਟੀਰੀਅਰ ਨਾਲ ਮੈਚ ਹੋ ਰਿਹਾ ਆ ਹਾਂਜੀ ਹਾਂਜੀ ਦੇਖ ਸਕਦੇ ਤੁਸੀਂ ਦੇਖੋ ਜੀ ਹਰੇ ਗੱਡੀ ਦਾ ਵੱਖਰਾ ਵੱਖਰਾ ਏਸੀ ਬਾਰੇ ਕੀ ਕਹਿ ਰਹੇ ਕੋਈ ਤਾਂ ਦਬਾਅ ਤਾਂ ਨਹੀਂ ਇੰਜਣ ਤੇ ਏਸੀ ਲਾਣਾ ਨਹੀਂ ਨਹੀਂ ਦੇਖੋ ਜੀ ਜਿਹੜਾ ਤੁਸੀਂ ਕਹਿੰਦੇ ਸੀ ਮਨਾਲੀ ਜਾ ਕੇ ਆਏ ਅਸੀਂ ਦੇਖੋ ਜੀ ਅੱਛਾ ਰੇਅਰ ਬੈਂਟ ਸਪੀਡ ਆ ਹੈ ਇਹ ਵੀ ਬਹੁਤ ਵਧੀਆ ਦੇਖੋ ਜੀ ਕਿੰਨਾ ਵਧੀਆ ਦਿੱਤਾ ਇਹਦੇ ਵਿੱਚ ਪਿਛਲੇ ਬੰਦੇ ਨੂੰ ਵੀ ਕੋਈ ਚੱਕਰ ਨਹੀਂ ਹੈ ਪੋਤਾ ਤਾਂ ਮਨ ਮੋਟਾ ਚੱਲਦਾ ਹੀ ਆ ਪਰ ਇਹ ਗੱਡੀ ਨੇ ਕੋਈ ਇਦਾਂ ਦਾ ਕੋਈ ਖਰਚਾ ਨਹੀਂ ਕੱਢਿਆ ਬਾਕੀ ਆਪਾਂ ਇਹਦਾ ਕੰਮ ਪੂਰਾ ਕਰਾ ਕੇ ਰੱਖੀਦਾ ਜੀ ਠੀਕ ਹੈ ਜੀ ਉਹ ਤਾਂ ਪਤਾ ਲੱਗਦਾ ਹੀ ਹੈ ਜੇ ਹਿਸਾਬ ਨਾਲ ਵੀਰ ਜੀ ਹੁਣੀ ਆਪਣੇ ਗੱਡੀ ਸਾਂਭੀ ਤੇ ਦੂਜਾ ਹਾਂਜੀ ਜਿੱਦਾਂ ਵੀਰ ਜੀ ਪੁੱਛਦਾ ਸੀਗਾ ਇਹ ਜੇ 뮤직 ਸਿਸਟਮ ਚ ਵੀ ਕੁਝ ਅਪਡੇਟੇਸ਼ਨ ਕੀਤੀ ਤੁਸੀਂ ਹਾਂਜੀ ਆਪਾਂ ਜੀ ਆ ਅਪਡੇਟ ਕਰਾਇਆ ਮੋਨੋ ਦੇ ਲਵਾਇਆ ਅੱਛਾ ਆਪਣੇ ਬੇਸ ਸਿਸਟਮ ਠੀਕ ਹੈ ਜੀ ਹੋਰ ਵੀਰ ਜੀ ਆਪਣੇ ਤਾਂ ਐਂਪਲੀ ਬੂਫਰ ਵੀ ਲਵਾਇਆ ਤੁਸੀਂ ਜੀ ਨਾਲ ਹਾਂਜੀ ਬੂਫਰ ਲਵਾਇਆ ਜੀ ਠੀਕ ਹੈ ਵੀਰ ਆਪਾਂ ਡਬਲ ਕੋਇਲ ਲਵਾਇਆ ਜੀ ਪਿੱਛੇ ਡਿੱਗੀ ਜੀ ਹੁਣ ਬੂਫਰ ਹਾਂਜੀ ਹਾਂਜੀ ਠੀਕ ਹੈ ਮੋਨੋ ਸੀਟ ਥੱਲੇ ਹੋਣਾ ਜੀ ਹਨਾ ਹਾਂਜੀ ਮੋਨੋ ਥੱਲੇ ਠੀਕ ਹੈ ਆਪਾਂ ਵੀਰ ਜੀ ਤੁਹਾਨੂੰ ਪਿੱਛੇ ਡਿੱਗੀ ਖੋਲ ਕੇ ਵੀ ਦਿਖਾਉਂਦੇ ਆ ਤੇ ਸਾਨੂੰ ਹੁਣ ਆਪਾਂ ਹਾਂਜੀ ਵੀਰ ਜੀ ਦਿਖਾਓ 뮤직 ਸਿਸਟਮ ਬਾਰੇ ਚਾਨਣਾ ਹਾਂਜੀ ਆ ਦੇਖੋ ਆ ਦੇਖੋ ਪਹਿਲਾਂ ਤਾਂ ਜੀ ਕੋਈ ਚੱਕਰ ਨਹੀਂ ਭਾਰੀ ਬਹੁਤ ਹੈ ਉਦਾਂ ਇਹ ਹਾਂਜੀ ਹਾਂਜੀ ਹੈ ਬੈਲਟ ਕੁਆਲਿਟੀ ਹੈਵੀ ਆ ਇਹ ਬਾਈ ਜੋ ਤੁਸੀਂ ਡਬਲ ਕੁਆਇਲ ਪਾਈਨਰ ਸੀ ਹਾਂਜੀ ਹਾਂਜੀ ਹੈਵੀ ਆ ਜੀ ਹੈਵੀ ਆ ਪੂਰਾ ਸਾਊਂਡ ਸਿਸਟਮ ਇਹ ਆਪਣਾ ਗੱਡੀ ਨਾਲ ਇਹਦੇ ਨਾਲ ਪਿਆਰ ਵੱਧ ਗਿਆ ਜੀ ਕਰਕੇ ਚਲਾਈ ਆ ਹਾਂਜੀ ਠੀਕ ਆ ਆਪਾਂ ਨੂੰ ਪਤਾ ਆ ਤੇ
दूरों पता लग गया थोड़ी गड्डी है किसी भी साइज तुसी चेक कर सकते हैं जी पी 245 75 आर 17 इंची ठीक है जी लुक दिती है गड्डी नू करके है ही गड्डी थोड़ी झोटा हां जी गड्डी झोटा है जी आ देखो बहुत वधिया लग देख सकदे आ जी तुसी ਦੋਹਾਂ ਪਾਸੇ ਆ ਇਹ ਨੀ ਕਿ ਇੱਕ ਪਾਸੇ ਕੈਮਰਾ ਮੈਨੂੰ ਮੈਂ ਕਹਿੰਦਾ ਕਿ ਇੱਧਰ ਵੀ ਆ ਕੇ ਦਿਖਾ ਦਿਓ ਚਲੋ ਹੁਣ ਮੈਂ ਆਪਾਂ ਇੰਜਣ ਬਾਰੇ ਦਿਖਾਉਣੇ ਹੁੱਡ ਮੂਹਰੇ ਆਪਾਂ ਤੁਹਾਨੂੰ ਦਿਖਾਉਣੇ ਮੂਹਰੇ ਆ ਦੇਖਿਓ ਵੀਰ ਜੀ ਹੁਣ ਸਾਨੂੰ ਦਿਖਾ ਰਹੇ ਆ ਹੁੱਡ ਚੱਕ ਕੇ ਦਿਖਾ ਰਹੇ ਆਪਣੇ ਵੀਰ ਜੀ देखो जी अपा नू गड्डी दे नाल प्यार आ ते अपा आप गड्डी दी आवाज भी थानू सुनाने स्टार्टिंग एक बार वीर जी स्टार्ट कर दियो जी देखो जी आवाज एक बार एक्सला लेट करी रेत मड देखो जी गड्डी इंजन देखो बहुत प्यारी आवाज दिंदा थ्रो दिखा देनी कैमरा मैन बेनती कर इधर थ्रो दिखा हां जी जगा वीर जी डेम का पहला दिखा दो थ्रो जी बहुत वधिया बहुत वधिया क्वालिटी है जी हुण अगली गड्डी ना वीर जी हुणां दी गड्डी हैगी आपां नूं बहुत वधिया लगी बाकी सानूं सिनेमैटिक शॉट भी ला देणगे वीर जी ਸਬਸਕ੍ਰਾਈਬ ਕਰੋ ਵੱਧ ਤੋਂ ਵੱਧ ਆਪਾਂ ਫਿਰ ਹੋਰ ਗੱਡੀਆਂ ਵੀ ਇੱਕ ਯਾਰਾ ਦੋਸਤਾਂ ਨੂੰ ਲੈ ਕੇ ਆਵਾਂਗੇ ਉਹਨਾਂ ਦਾ ਰਿਵਿਊ